कबड्डी नूं बढ़ावा देण दे लई जिथे कई तरह दे यतन किते जा रहे ने, विदेशां विच बैठे NRI वीर भी पंजाब दे विच मां खेड कबड्डी नूं परवां प्यार दे के कबड्डी कप करवा रहे ने। इस नूं मुख रखदे आ बाबा बंदा सिंह बहादुर यूथ क्लब पिंड फतेहपुर वल्लों पंजवां ओपन कबड्डी कप पिंड फतेहपुर च शानो शौकत नाल करवाया गया। न्यूजीलैंड तो आए लखा ढोट की अगवाई दे विच पिंड फतेहपुर च यह कबड्डी कप करवाया गया, जिथे पंजाब ते हरियाणा दियां 24 दे करीब टीमां ने भाग लैंदियां कबड्डी दे जोहर दिखाए ने। इस कबड्डी कप दे विच समाणा तो साबका विधायक काका राजिंदर सिंह मुख मेहमान दे तौर ते पहुंचे। उत्थे ही IPS साबका DGP पंजाब हरजिंदर सिंह अते अपना फर्ज सोसाइटी लचकाणी तो पाल खरोड़ ने भी शिरकत की। इस कबड्डी कप दे विच पहले स्थान ते रहण वाली टीम नू 1,00,000 रुपए राशि दे नाल ट्राफी दे के सन्मानित किया गया, जबकि दूजे स्थान ते रहण वाली टीम नू 71,000 दी राशि तो इलावा ट्राफी दिती गई। ए कबड्डी कप हरियाणा दे पिंड राजपुरी दे नाम रहा, जिन्हां ने पहला स्थान हासिल किया, जबकि पटियाला जिले दे भादसो तो आई टीम ने दूजा स्थान हासिल किया। इस मौके लखा ढोट सरपंच राणा ढिल्लो, साबका सरपंच सोनू ढोट, क्लब प्रधान सिमरनजीत सिंह ढोट की अगवाई दे विच आए हुए सारे ही मेहमानों नू सन्मानित भी किया गया। फतेहपुर दा जिहड़ा कबड्डी कप है अज साढ़े हल्के का सब तो मशहूर यह खेड मेला है, तो मैं तो इन्हों का धन्यवाद करदा और मेरे को शब्द नहीं भी कि शब्दों के नाल मैं इन्हों का धन्यवाद करा। बहुत बड़ा उपराला है, मैं तो जिहड़े इनाम है उन्होंने देख के हैरान हूँ, लख लख रुपये के इनाम ने और खास करके साडा छोटा वीर लखा ढोट पिछले किन्ने सालों तो उपराला कर रहे, पांचवा मैच है ते आज मैं समझदा जे पंजाब नू बचाना होवे तां साडे कोल इक्को ही चारा कि खेड मेले लगने चाहिए है ते खेडां नू उत्साहित करना चाहिए। कल्ला लखा ढोट ने साडे सरपंच साहब करे खड़े है सारे, इन्हां दी बहुत वड्डी NRI दी टीम है, आए साल उपराला करदे आ। मैं धन्नवाद करदा न्यूटिया चैनल जिहड़ा साडे कोल पहुंचे आ। ये भाई जी आपां 2017 तो आपां टूरनामेंट शुरू करवाया सीगा ते आपणा पंजवां टूरनामेंट आ। ये अपने जिवें पिंड दी संजोग नाल सारे NRI मेरे भरावां संजोग नाल भी एक उपराला कर रहे भी आने वाली जनरेशन नशियां तों दूर रह के खेडां वाले बल्ले बन्ने आवे। ते कित्थों कित्थों टीमां आईयां ने ते उन्हां वास्ते इनाम ने जिहड़े किहड़े किहड़े इनामां दी राशि है, जां कोई पहलां जिवें बुलट दित्ता जांदा सी ट्रैक्टर दित्ता जांदा सी तुहाडे वल्लों किहड़े किहड़े इनाम आ जी? टीमां भाई आपणे तकरीबन पंजाब तों तकरीबन आईयां ने ते हरियाणे चों टीमां आपणे नेड़े आईयां ने ते जिहड़ा पहला नाम अपना 1,00,000 रुपया, दूजा नाम 71,000 आ ते जिहड़ा बेस्ट वास्ते 21,000 रुपया, ते जिहड़े अपने 65 किलो दे मैच सीगे उन्हां वास्ते वी आपां जिवें 8,100, 7,100 उन्हां वास्ते रख्या सी आपां। लखा भाई जी हमेशा कहा जाता पंजाब के नौजवान नशा करते हैं है ना, पर जो ग्राउंड जा के इन्हां नौजवानों नूं देखी दा उच्च कोटी के गभरू ने यह नौजवान ने लगता पंजाब नशेड़ी है जी? कुछ आप मानते हैं भी नौजवान उलझे हुए आ, बाकी तकरीबन सारे मुंडे सही आ, भी आप सारे आप कह भी नहीं सकते, कुछ मुंडे उलझे हुए आ जिन्होंने सिर्फ एक समझाने की लड़ है। हाँ जी लखा भाई, एक विदेशों भी कबड्डी प्यार करने वाले बैठे ने ते पंजाब दे विच भी कबड्डी प्रफुल्लित किया जा रहा, लगता मां खेड कबड्डी जिहड़ा स्थान आप पहला सोचते सी होना चाहिए हौली हौली मिल रहा है? हौली हौली मिल रहा जी। हाँ जी नेड़े जी हौली मिल रहा हूँ, भी जिहड़े हिसाब नाल पिंड पद्धरी टूरनामेंट होंगे आ, बाहर भी आई बाहर जिवें बाहर रहने असी उत्थे वधिया टूरनामेंट कराए जाते हैं, वधिया सारे नामी प्लेयर जाते हैं, वधिया सारे का जिवें आपां नूं सहयोग वगैरह टू जिवें आपे क्लब हो गए बाहरले मुल्क वधिया सारे जिन्ने नवे प्लेयर आते हैं उत्थे वधिया सारे का सन्मान किया जाता है। आखिरी सवाल है तुहाडे कोलों, बाहरले मुल्कां दे विच कबड्डी ते पंजाब दे विच कबड्डी नूं प्यार करन वाले बहुत ने ते किवें देखदे हो कित्थे तक जानी चाहीदी है मां खेड कबड्डी? देखो जिहड़ी तां इहदी जगह आ उह तां अज बहुत उपर आ, भी हौली हौली उह तक पहुँचूगी, जगह तां इहदी बहुत उच्ची आ रही, जिवें अपनी पंजाब दी मां कबड्डी है भी हौली हौली पहुँचण दे राह चल रही है। पहलां स्वागत है जी अनम्यूट चैनल दा, ਸਾਡੇ ਬਹੁਤ ਹੀ ਸਤਿਕਾਰਯੋਗ ਤਜਿੰਦਰ ਵੀਰ ਫਤਿਹਪੁਰ ਤੋਂ ਜਿਹੜੇ ਸਾਡੇ ਹੀ ਪਿੰਡ ਤੋਂ ਪਹਿਲਾਂ ਇੱਥੇ ਜੰਮਪਲ ਸੀਗੇ, ਉਸ ਤੋਂ ਬਾਅਦ ਜਿਹੜੇ ਉਹਨਾਂ ਨੇ ਅੱਗੇ ਬਿਜ਼ਨਸ ਦੇ ਕਰਕੇ ਜਾਂ ਆਪਦੀ ਤਰੱਕੀ ਦੇ ਕਰਕੇ
ਬਾਹਰ ਜਾ ਕੇ ਆਪਦਾ ਕੰਮ ਕੀਤਾ ਤੇ ਬਹੁਤ ਹੀ ਬੁਲੰਦੀਆਂ ਦੇ ਵਿੱਚ ਆਪਦਾ ਕੰਮ ਜਿਹੜਾ ਚਲਾਇਆ ਵਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਪਿੰਡ ਫਤਿਹਪੁਰ ਤੋਂ ਦੁਬਾਰਾ ਪਹੁੰਚਣ ਤੇ ਸੋਨੂੰ ਬਾਈ ਜੀ ਪਿੰਡ ਫਤਿਹਪੁਰ ਦੀ ਧਰਤੀ 'ਚ ਇਹ ਪੰਜਵਾਂ ਕਬੱਡੀ ਟੂਰਨਾਮੈਂਟ ਹੋ ਰਿਹਾ ਕਿੰਨੀ ਕੁ ਮਾਣ ਵਾਲੀ ਗੱਲ ਆ ਤੁਹਾਡੇ ਨੌਜਵਾਨ ਨੇ ਜਿਹੜੇ ਰਾਤਾਂ ਨੂੰ ਰਿਹਾ ਦੁਧੀਆ ਵਧੀਆ ਰੋਸ਼ਨੀ ਆ ਮੈਚ ਦੇਖ ਰਹੇ ਨੇ ਨੌਜਵਾਨਾਂ ਨੂੰ ਕੀ ਮੈਸੇਜ ਜਾਂਦਾ ਜੀ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਸਰਦਾਰ ਅਮਰਜੀਤ ਸਿੰਘ ਲੱਖਾ ਢੋਟ ਜਿਹੜੇ ਕਿ ਨਿਊਜ਼ੀਲੈਂਡ ਪਹਿਲਾਂ 6 ਤੋਂ 7 ਸਾਲ ਤੋਂ ਉੱਥੇ ਆਪਦਾ ਜਿਹੜਾ ਵਾ ਬਿਜ਼ਨਸ ਕਰ ਰਹੇ ਨੇ ਉਹ ਹਰ ਸਾਲ ਇੱਥੇ ਆ ਕੇ ਸਾਡੇ ਪਿੰਡ ਦੇ ਵਿੱਚ ਟੂਰਨਾਮੈਂਟ ਕਰਾਉਂਦੇ ਨੇ ਅਤੇ ਸਾਰਾ ਪਿੰਡ ਉਹਨਾਂ ਦਾ ਸਹਿਯੋਗ ਦਿੰਦਾ ਅਤੇ ਦੂਜਾ ਬੰਦਾ ਸਿੰਘ ਬਹਾਦਰ ਯੂਥ ਕਲੱਬ ਪਿੰਡ ਫਤਿਹਪੁਰ ਵੱਲੋਂ ਹਰ ਸਾਲ ਇੱਥੇ ਜਿਹੜਾ ਵਾ ਟੂਰਨਾਮੈਂਟ ਕਰਾਇਆ ਜਾਂਦਾ ਇਹ ਜਿਹੜਾ 5ਵਾਂ ਟੂਰਨਾਮੈਂਟ ਹੈ ਜੀ ਸਾਡਾ ਅਸੀਂ ਬਹੁਤ ਹੀ ਭਾਗਾਂ ਵਾਲੇ ਹਾਂ ਜੇ ਐਵੇਂ ਦੇ ਭਰਾ ਸਾਨੂੰ ਮਿਲੇ ਨੇ ਜਿਹੜੇ ਵਿਦੇਸ਼ਾਂ ਦੇ ਵਿੱਚੋਂ ਆ ਕੇ ਇੱਥੇ ਪਿੰਡ ਫਤਿਹਪੁਰ ਦੇ ਵਿੱਚ ਉਹ ਟੂਰਨਾਮੈਂਟ ਕਰਾਉਂਦੇ ਨੇ ਅਤੇ ਪਿੰਡ ਫਤਿਹਪੁਰ ਦਾ ਨਾਮ ਜਿਹੜਾ ਬਲਕਿ ਪੰਜਾਬ ਛੱਡੋ ਬਾਹਰਲੀਆਂ ਜਿਹੜੇ ਦੇਸ਼ਾਂ ਤੱਕ ਪਹੁੰਚਾਉਂਦੇ ਨੇ ਉਹਨਾਂ ਦਾ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਅਤੇ ਇਹ ਜਿਹੜਾ ਟੂਰਨਾਮੈਂਟ ਆ ਹਰ ਸਾਲ ਜਿਹੜਾ ਟੂਰਨਾਮੈਂਟ ਹੁੰਦਾ ਜੀ 5ਵਾਂ ਟੂਰਨਾਮੈਂਟ ਆ ਇਹਦੇ ਵਿੱਚ 1,00,000 ਰੁਪਇਆ ਜਿਹੜਾ ਵਾ ਫਸਟ ਨਾਮ ਰੱਖਿਆ ਗਿਆ ਜੀ 71,000 ਰੁਪਇਆ ਜਿਹੜਾ ਵਾ ਸੈਕਿੰਡ ਨਾਮ ਰੱਖਿਆ ਗਿਆ ਜੀ ਅਤੇ ਬੈਸਟ ਰੇਡਰ ਨੂੰ ਜਿਹੜਾ 21,000 ਰੁਪਇਆ ਨਾਮ ਰੱਖਿਆ ਗਿਆ ਜੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੇ ਟੂਰਨਾਮੈਂਟ ਇਸ ਧਰਤੀ 'ਤੇ ਦੇਖਣ ਨੂੰ ਮਿਲਣਗੇ ਇਸ ਤੋਂ ਬਹੁਤ ਵਧੀਆ ਜਿਹੜਾ ਵਾ ਅਸੀਂ ਕੋਸ਼ਿਸ਼ ਕਰਾਂਗੇ ਯੂਥ ਕਲੱਬ ਦੇ ਨਾਲ ਪਹਿਲਾਂ ਮੈਂ ਸਰਪੰਚ ਰਹਿ ਚੁੱਕੇ ਹਾਂ ਉਸ ਤੋਂ ਬਾਅਦ ਜਿਹੜੇ ਨਵੇਂ ਸਰਪੰਚ ਬਣੇ ਨੇ ਅਸੀਂ ਇਸ ਟਾਈਮ ਸਹਿਮਤੀ ਨਾਲ ਰਾਣਾ ਢਿੱਲੋਂ ਉਹਨਾਂ ਨੂੰ ਸਰਪੰਚ ਬਣਾਇਆ ਅਸੀਂ ਕੋਸ਼ਿਸ਼ ਕਰਾਂਗੇ ਇਸ ਤੋਂ ਡਬਲ ਕਰਨ ਦਾ ਅਸੀਂ ਘਟਾਉਣ ਨਹੀਂ ਲੱਗੇ ਇਸ ਤੋਂ ਅਸੀਂ ਡਬਲ ਕਰਾਂਗੇ ਅਤੇ ਜਿਹੜਾ ਅਗਲਾ ਟੂਰਨਾਮੈਂਟ ਹੋਊਗਾ ਇਸ ਤੋਂ ਵੀ ਵਧੀਆ ਅਸੀਂ ਕਰਾਂਗੇ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਜੀ ਇੱਕ ਆਖਰੀ ਸਵਾਲ ਹੈ ਜੀ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ ਕਬੱਡੀ ਨੂੰ ਪਿਆਰ ਕਰਦੇ ਨੇ ਅਤੇ ਪੰਜਾਬ ਦੇ ਵਿੱਚ ਮਾਂ ਖੇਡ ਕਬੱਡੀ ਨੂੰ ਪਿਆਰ ਕਰਨ ਵਾਲਿਆਂ ਦੇ ਲਈ ਕੀ ਸੰਦੇਸ਼ ਹੈ ਇਹੀ ਸੰਦੇਸ਼ ਹੈ ਜੀ ਤੁਸੀਂ ਆਪਦੀਆਂ ਕਮਾਈਆਂ ਕਰਦੇ ਹੋ ਕਮਾਈਆਂ ਕਰਕੇ ਜਿਹੜਾ ਦਸਵੰਧ ਤੁਸੀਂ ਕੱਢਦੇ ਹੋ ਇਹ ਦਸਵੰਧ ਕੱਢ ਕੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਇਹ ਜਿਹੜਾ ਕਬੱਡੀ ਕੱਪ ਕਰਾਏ ਜਾਂਦੇ ਨੇ ਉਹਨਾਂ ਦਾ ਸਹਿਯੋਗ ਦਿਓ ਅਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਨਸ਼ਿਆਂ ਤੋਂ ਛਡਾ ਕੇ ਖੇਡਾਂ ਵੱਲ ਜਿਹੜਾ ਵਾ ਉਹਨਾਂ ਦਾ ਧਿਆਨ ਜਿਹੜਾ ਇੱਧਰ ਕਰਿਆ ਜਾਵੇ ਪਿੰਡ ਦੇ ਸਰਪੰਚ ਸਾਹਿਬ ਮੌਜੂਦ ਨੇ ਸਰਪੰਚ ਸਾਹਿਬ ਕਿੱਦਾਂ ਦਾ ਲੱਗਦਾ ਜਦੋਂ ਪਿੰਡ ਦੇ ਵਿੱਚ ਇਹੋ ਜਿਹੀਆਂ ਰੌਣਕਾਂ ਸਾਰੇ ਨੌਜਵਾਨ ਇਕੱਠੇ ਕਰਤੇ ਤੁਸੀਂ ਇੱਕ ਪਾਸੇ ਨੌਜਵਾਨਾਂ ਨੂੰ ਨਸ਼ੇੜੀ ਕਿਹਾ ਜਾਂਦਾ ਪਹਿਲਾਂ ਵੀ ਕਿਹਾ ਜਾਂਦਾ ਸੀ ਪਰ ਆਹ ਨੌਜਵਾਨ ਦੇਖ ਕੇ ਲੱਗਦਾ ਵੀ ਨਸ਼ਾ ਕਰਦੇ ਹੋਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਨਹੀਂ ਜੀ ਲੋਕ ਚਲੋ ਜੋ ਨਸ਼ਾ ਹਰੇਕ ਸਟੇਟ 'ਚ ਹੁੰਦਾ ਥੋੜ੍ਹਾ ਜਿਹਾ ਪੰਜਾਬ ਨੂੰ ਬਦਨਾਮ ਜ਼ਿਆਦਾ ਕੀਤਾ ਜਾਂਦਾ ਹੁਣ ਤੁਸੀਂ ਇੱਥੇ ਆਪ ਹੀ ਵੇਖ ਲਓ ਕੋਈ ਬੰਦਾ ਲੱਗਦਾ ਨਸ਼ੇੜੀ ਜਿੰਨੇ ਵੀ ਮੁੰਡੇ ਖੇਡਣ ਆਏ ਨੇ ਸਾਰੇ ਇੱਕ ਤੋਂ ਇੱਕ ਨੇ ਅਤੇ ਵਧੀਆ ਟੀਮਾਂ ਆਈਆਂ ਨੇ ਘੱਟੋ ਘੱਟ 25-30 ਟੀਮਾਂ ਉਹ ਚੱਲੀਆਂ ਨੇ ਅਤੇ ਛੋਟੀਆਂ ਟੀਮਾਂ ਦੇ ਵੀ ਮੈਚ ਹੋਏ ਨੇ ਸਾਰਿਆਂ ਦਾ ਧੰਨਵਾਦ ਕਰਨੇ ਜਿੰਨੇ ਵੀ ਖੇਡਣ ਆਏ ਖਿਡਾਰੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਅਤੇ ਕਬੱਡੀ ਨੂੰ ਕਿੱਦਾਂ ਦੇਖਦੇ ਹੁਣ ਮਾਂ ਖੇਡ ਕਬੱਡੀ ਹੈ ਜਿਹੜੀ ਉਹ ਹੌਲੀ ਹੌਲੀ ਆਪਣੇ ਉਸ ਮੁਕਾਮ 'ਤੇ ਪਹੁੰਚ ਗਈ ਜਿੱਥੇ ਇਹਨੂੰ ਪਹੁੰਚਣਾ ਚਾਹੀਦਾ ਸੀ ਦੇਖੋ ਜੀ ਕਬੱਡੀ ਸਾਡੀ ਪੰਜਾਬ ਦੀ ਖੇਡ ਹੈ ਇਹਨੂੰ ਤਾਂ ਜਿੰਨਾ ਵੀ ਮਾਣ ਸਨਮਾਨ ਮਿਲੇ ਉਨਾ ਹੀ ਥੋੜ੍ਹਾ ਹੈ ਸਾਡੇ ਪਿੰਡਾਂ ਦੀ ਖੇਡ ਹੈ ਜੀ ਇਹ ਅਤੇ ਮੱਲਾਂ ਦੀ ਖੇਡ ਹੈ ਜੋ ਖੁਰਾਕ ਵਾਲੀ ਖੇਡ ਹੈ ਜਿਹੜਾ ਖੇਡੇਗਾ ਖਾਏਗਾ ਉਹ ਹੀ ਖੇਡ ਸਕਦਾ ਅਤੇ ਇਹਨੂੰ ਤਾਂ ਪਹਿਲਾਂ ਘਰ ਖਵਾਉਣਾ ਪੈਂਦਾ ਕਹਿੰਦੇ ਜੀ ਮੱਲ ਤਾਂ ਬਣਦਾ ਅਤੇ ਜਿੰਨਾ ਵੀ ਇਹਨੂੰ ਮਾਣ ਸਨਮਾਨ ਮਿਲੇ ਥੋੜ੍ਹਾ ਹੈ ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਮਾਣ ਦੀ ਗੱਲ ਹੈ ਕਿ ਸਾਡੇ ਪਿੰਡ ਇਹ ਕਬੱਡੀ ਕੱਪ ਹੋ ਰਿਹਾ ਬਾਬਾ ਬੰਦਾ ਸਿੰਘ ਬਹਾਦਰ ਸਪੋਰਟਸ ਕਲੱਬ ਦੀ ਸਾਰੀ ਟੀਮ ਨੂੰ ਮੈਂ ਵਧਾਈ ਦਿੰਦਾ ਖਾਸ ਕਰਕੇ ਲਖਵਿੰਦਰ ਸਿੰਘ ਲੱਖਾ ਢੋਟ ਜਿਹੜੇ ਨਿਊਜ਼ੀਲੈਂਡ ਤੋਂ ਇੱਥੇ ਆਏ ਹੈ ਉਹ ਵਧਾਈ ਦੇ ਪਾਤਰ ਨੇ ਕਿ ਲਗਾਤਾਰ ਇਹ ਚੌਥਾ ਕਿ ਪੰਜਵਾਂ ਓਪਨ ਕਬੱਡੀ ਕੱਪ ਹੈ ਜਿਹੜਾ ਸੋ ਇਸੇ ਤਰ੍ਹਾਂ ਪਿੰਡ ਦੇ ਨਾਲ ਉਹ ਜੁੜੇ ਰਹਿਣ ਇਹੋ ਦੁਆਵਾਂ ਨੇ ਜਿਹੜੀ ਸਾਡੀ ਜਨਮ ਭੂਮੀ ਹੁੰਦੀ ਹੈ ਉਹਦਾ ਕਰਜ਼ ਸਾਰੀ ਉਮਰ ਨਹੀਂ ਦਿੱਤਾ ਜਾ ਸਕਦਾ ਮੈਂ ਮਾਣ ਮਹਿਸੂਸ ਕਰਦਾ ਕਿ ਇਸ ਪਿੰਡ ਦੀ ਮਿੱਟੀ 'ਚ ਮੇਰਾ ਜਨਮ ਹੋਇਆ ਇਹੋ ਮੇਰੀ ਜਨਮ ਭੂਮੀ ਹੈ ਕਰਮ ਭੂਮੀ ਭਾਵੇਂ ਮੇਰਾ ਅਸੀਂ ਬਹੁਤ ਸਾਲ ਪਹਿਲਾਂ ਇੱਥੋਂ ਸਮਾਣੇ ਚਲੇ ਗਏ ਪਟਿਆਲਾ ਕਰਮ ਭੂਮੀ ਬਣਿਆ ਅਤੇ ਫਿਰ ਪਿਛਲੇ ਇੱਕ ਦਹਾਕੇ ਤੋਂ ਮੈਂ ਚੰਡੀਗੜ੍ਹ ਮੋਹਾਲੀ ਰਹਿ ਰਿਹਾ ਉੱਥੇ ਸਾਡਾ ਨਿਊਜ਼ ਚੈਨਲ ਹੈ ਸੋ ਪੱਤਰਕਾਰੀ ਦੇ ਖੇਤਰ ਨਾਲ ਜੁੜੇ ਹਾਂ ਪਰ ਪਿੰਡ ਨਾਲ ਅਸੀਂ ਹਮੇਸ਼ਾ ਜੁੜੇ ਰਹੇ ਹਾਂ ਪਹਿਲਾਂ ਇਹ ਸੋਨੂੰ ਢੋਟ ਸਰਪੰਚ ਸੀ ਤੋ ਇਹਨਾਂ ਨਾਲ ਰਲ ਕੇ ਅਸੀਂ ਪਿੰਡ ਦੇ ਵਿਕਾਸ ਬਾਰੇ ਬਹੁਤ ਉੱਦਮ ਕਰਦੇ ਰਹੇ ਚਾਹੇ ਉਹ ਪਿੰਡ ਦੀ ਫਿਰਨੀ 'ਤੇ ਬੂਟੇ ਲਵਾਉਣੇ ਹੋਣ ਅਤੇ ਲੱਖਾ ਢੋਟ ਨਾਲ ਮੈਂ ਪਿਛਲੇ ਸਾਲ ਨਿਊਜ਼ੀਲੈਂਡ ਗਿਆ ਸਾਂ ਅਤੇ ਉੱਥੇ ਮੁਲਾਕਾਤ ਹੋਈ ਤਾਂ ਮੈਂ ਦੇਖਿਆ ਕਿ ਕਿਸ ਤਰੀਕੇ
ਉਹ ਵਿਦੇਸ਼ਾਂ ਦੀ ਧਰਤੀ 'ਚ ਰਹਿ ਕੇ ਵੀ ਪਿੰਡ ਲਈ ਬਹੁਤ ਚਿੰਤਤ ਸਨ ਕਿ ਪਿੰਡ ਨਾਲ ਪਿੰਡ ਦਾ ਸੁਧਾਰ ਕਿਵੇਂ ਕੀਤਾ ਜਾ ਸਕੇ, ਪਿੰਡ ਦੇ ਵਿੱਚ ਹੋਰ ਅਸੀਂ ਬਿਹਤਰ ਕੀ ਕਰ ਸਕਦੇ ਹਾਂ, ਪਾਰਟੀਬਾਜ਼ੀ ਤੋਂ ਉੱਠ ਕੇ ਕੀ ਕੀਤਾ ਜਾ ਸਕੇ। ਸੋ ਹੁਣ ਜਿਹੜੇ ਨਵੇਂ ਸਰਪੰਚ ਸਾਹਿਬ ਬਣੇ ਆ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਅਤੇ ਮੈਂ ਅਪੀਲ ਵੀ ਕਰਦਾ ਸਾਰੇ ਪਿੰਡ ਦੇ ਨੌਜਵਾਨਾਂ ਨੂੰ ਕਿ ਆਪਾਂ ਭਾਵੇਂ ਜਿਹੜੀ ਮਰਜ਼ੀ ਪਾਰਟੀ ਨਾਲ ਸੰਬੰਧ ਰੱਖਦੇ ਹੋਈਏ, ਜਿਹੜਾ ਵੀ ਹੁਣ ਪਿੰਡ ਦਾ ਸਰਪੰਚ ਹੈ ਉਹ ਸਾਡੇ ਸਾਰਿਆਂ ਦਾ ਸਰਪੰਚ ਹੈ, ਸਾਡਾ ਸਾਂਝਾ ਸਰਪੰਚ ਹੈ। ਸੋ ਅਸੀਂ ਸਾਰੇ ਨੌਜਵਾਨ ਰਲ ਕੇ ਪਿੰਡ ਦੇ ਸੁਧਾਰ ਵੱਲ, ਪਿੰਡ ਦੇ ਵਿਕਾਸ ਵੱਲ ਯਤਨ ਕਰੀਏ। ਮੈਨੂੰ ਤੁਸੀਂ ਜੋ ਵੀ ਸੇਵਾ, ਜਿਹੜਾ ਵੀ ਹੁਕਮ ਲਾਓਗੇ, ਮੈਂ ਸਿਰ ਮੱਥੇ ਪ੍ਰਵਾਨ ਕਰਾਂਗਾ, ਮੈਂ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜਾਂਗਾ। ਕੋਈ ਸਰਕਾਰੀ ਦਰਬਾਰੇ ਕਿਸੇ ਵੀ ਤਰ੍ਹਾਂ ਦਾ ਕੰਮ ਹੈ, ਕੋਈ ਫਾਈਲ ਲੈ ਕੇ ਜਾਣੀ ਹੈ, ਤਾਂ ਮੈਂ ਤੁਹਾਡੇ ਨਾਲ ਮੂਹਰੇ ਹੋ ਕੇ ਤੁਰਾਂਗਾ। ਸੋ ਆਪਾਂ ਪਿੰਡ ਦਾ ਵਿਕਾਸ ਕਰੀਏ, ਪਿੰਡ ਨੂੰ ਹੋਰ ਸੋਹਣਾ ਕਿਸ ਤਰ੍ਹਾਂ ਬਣਾ ਸਕਦੇ ਹਾਂ, ਖੂਬਸੂਰਤ ਕਿਸ ਤਰ੍ਹਾਂ ਬਣਾ ਸਕਦੇ ਹਾਂ। ਸਾਡੇ ਪਿੰਡ ਨੂੰ ਤਾਂ ਇਸ ਲਈ ਵੀ ਮਾਣ ਦੀ ਗੱਲ ਹੈ ਕਿ ਸਾਡੇ ਪਿੰਡੋਂ 90 ਦੇ ਦਹਾਕੇ ਤੋਂ ਵੀ ਵਿਦੇਸ਼ਾਂ ਦੀ ਧਰਤੀ 'ਤੇ ਇੱਥੋਂ ਕਈ ਪਰਿਵਾਰ ਨੇ ਜਿਹੜੇ ਗਏ ਹੋਏ ਆ। ਸੋ ਉਹਨਾਂ ਸਾਰੇ ਪਰਿਵਾਰਾਂ ਨੂੰ ਜਿਹੜੇ ਪਿੰਡ ਨਾਲ ਜੁੜੇ ਹੋਏ ਆ, ਉਹਨਾਂ ਨੂੰ ਅਪੀਲ ਕਰਕੇ ਆਪਾਂ ਪਿੰਡ 'ਚ ਬਹੁਤ ਵੱਡੇ ਕਾਰਜ ਨੇ ਜਿਹੜੇ ਉਹ ਕਰ ਸਕਦੇ ਹਾਂ। ਕਿਉਂਕਿ ਜਿਹੜੇ ਲੋਕ, ਇਹ ਬੇਸ਼ੱਕ ਸਾਡੇ ਪੰਜਾਬ ਦੀ ਤਰਾਸਦੀ ਹੈ ਕਿ ਇੱਥੋਂ ਨੌਜਵਾਨ ਪੀੜ੍ਹੀ ਹੈ ਜਿਹੜੀ ਪ੍ਰਵਾਸ ਕਰ ਰਹੀ ਹੈ, ਉਹ ਚਾਹੇ ਉਹਦੇ ਕਾਰਨ ਕੋਈ ਵੀ ਰਹੇ ਹੋਣ, ਸਾਰਿਆਂ ਲਈ ਬੇਰੁਜ਼ਗਾਰੀ ਕਾਰਨ ਨਹੀਂ ਹੈ, ਕਈਆਂ ਲਈ ਦੇਖੋ ਦੇਖ ਵੀ ਇੱਕ ਭੀੜ ਵੀ ਚੱਲ ਪਈ ਹੈ। ਜੇ ਚਾਚੇ ਦਾ ਮੁੰਡਾ ਚਲਾ ਗਿਆ ਤਾਂ ਤਾਏ ਦੇ ਨੇ ਵੀ ਜਾਣਾ, ਮਾਸੀ ਦਾ ਚਲਾ ਗਿਆ ਤਾਂ ਭੂਆ ਦੇ ਮੁੰਡੇ ਨੇ ਵੀ ਜਾਣਾ। ਸੋ ਇੱਕ ਅਜੀਬ ਜਿਹੀ ਦੌੜ ਲੱਗੀ ਹੋਈ ਹੈ, ਜਿਸ ਕਰਕੇ ਅਸੀਂ ਦੇਖਦੇ ਹੀ ਹਾਂ ਬਹੁਤ ਸਾਰੀਆਂ ਕੰਟਰੀਆਂ 'ਚ ਹੁਣ ਪੱਕੇ ਹੋਣ ਦੇ ਚਾਂਸ ਨਹੀਂ ਰਹਿ ਗਏ, ਪਰ ਉੱਥੇ ਫਿਰ ਵੀ ਨੌਜਵਾਨ ਨੇ ਜਿਹੜੇ ਜਾ ਰਹੇ ਆ। ਸੋ ਉੱਥੇ ਵੀ ਸੰਘਰਸ਼ ਹੈ। ਸੋ ਬਿਹਤਰ ਇਹੀ ਹੈ ਕਿ ਅਸੀਂ ਆਪਣੀ ਮਿੱਟੀ ਨਾਲ ਜੁੜ ਕੇ ਰਹੀਏ, ਔਰ ਇੱਥੇ ਹੀ ਅਸੀਂ ਇਸ ਮਿੱਟੀ, ਸਾਡੀ ਜਿਹੜੀ ਪੰਜਾਬ ਦੀ ਮਿੱਟੀ ਹੈ, ਜਰਖੇਜ਼ ਧਰਤੀ ਹੈ, ਇਹੋ ਜਿਹੀ ਕਿਤੇ ਧਰਤੀ ਨਹੀਂ ਹੈ। ਇੱਥੇ ਸਾਰੀਆਂ ਰੁੱਤਾਂ ਨੇ, ਹਰ ਫਸਲ ਹੈ ਜਿਹੜੀ ਇੱਥੇ ਹੁੰਦੀ ਹੈ। ਸੋ ਮਿਹਨਤ ਕਰਕੇ ਅਸੀਂ ਇੱਥੇ ਹਰ ਮਸਲੇ ਦਾ ਹੱਲ ਹੈ ਜਿਹੜਾ ਉਹ ਕੱਢ ਸਕਦੇ ਹਾਂ।